स्वागत है। नजर मारते हैं अज दियां खास खबरां ते। कुछ दिन पहला तरन तारण की गोइंदवाल साहब जेल में कतल करन वाले तीन गैंगस्टरां नूं पुलिस ने दो दिन पहला गिरफ्तार करके अदालत में पेश किया, जिस तों बाद अदालत ने उन्हां नूं दो दिन की सज़ा सुनाई सी, जिस तों बाद गोइंदवाल साहब पुलिस ने अज इन्हां तिना गैंगस्टरां नूं मुड़ खडूर साहब अदालत में पेश किया। अदालत वालों एक दिन का होर रिमांड दिता गया है। तीन गैंगस्टर अज जिहड़े कोर्ट च जिहड़े पेश कराए, की मामला सारा जी? ये जेल दे विच डबल मर्डर होया सी, जिस दे विच मनदीप सिंह तूफान ते मनमोहन सिंह मोने की जिहड़ी मौत होई सी, उहदे विच इहनां दी अरैसट पाई गई है। जिन्हां दा दो दिन का पुलिस रिमांड सी, ते अज फिर जिहड़ां दा एक दिन का जिहड़ा पुलिस रिमांड लिया गया। सर की कीता जी इहनां ने? इहनां ने डबल मर्डर कीता सी जेल दे विच। की नाम इहनां दा? इहनां दा नाम हैगा जी मलकीत सिंह कीता, हरदीप सिंह मामा अते अरशद खान। ਕਿਵਿੰਡ ਸਬ ਡਿਵੀਜ਼ਨ ਦੇ ਡੀਐਸਪੀ ਪ੍ਰੀਤ ਇੰਦਰ ਸਿੰਘ ਨੇ ਦੱਸਿਆ ਕਿ ਤਰਨ ਤਾਰਨ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਭੀਖੀਵਿੰਡ ਵਿੱਚ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਫਲਾਇੰਗ ਮਾਰਚ ਕੱਢਿਆ ਗਿਆ ਅਤੇ ਨਾਕੇਬੰਦੀ ਕਰਕੇ ਸ਼ੱਕੀ ਵਾਹਨਾਂ ਦੀ ਤਲਾਸ਼ੀ ਵੀ ਲਈ ਗਈ। ਅੰਮ੍ਰਿਤਸਰ ਵਿੱਚ ਹੋਣ ਜਾ ਰਹੀ ਬੀ ਕਾਨਫਰੰਸ ਵਿੱਚ ਇਹ ਫਲੈਗ ਮਾਰਚ ਕੀਤਾ ਗਿਆ ਅਤੇ ਸੁਰੱਖਿਆ ਦੇ ਮੱਦੇਨਜ਼ਰ ਸ਼ੱਕੀ ਵਾਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ। अमृतसर विखे हो रही है, सुरक्षा को मद्देनज़र रखते हुए जिहड़ियां पैरामिलिट्री फोर्स आ वो वक्त वक्त शहरां दे विच आई है। उस तहत बीएसएफ जिहड़ी एक कंपनी भिखीविंड भी आई है। इधर तुसीं वेख्या होगा कि असीं नाकाबंदी करके भी दिन रात चैकिंग करते हैं, ते अज उस लड़ी के तहत जिहड़ी आ फलैग मार्च करके लोगों के जिहड़ी सुरक्षा की भावना पैदा की जा रही। की सर जिहड़े शरारती अंसर ने उन्हां बारे तुसीं की कहना चाहुंगे? देखो शरारती अंसरां दे खिलाफ पुलिस हमेशा ही कार्रवाई करती आई है ते करती रहेगी, ते मेरी शरारती अंसरां नूं सख्त ताड़ना है। जिहड़ा भी कोई गैर कानूनी काम करूगा बख्शा नहीं जाऊगा। जलंधर बस स्टैंड नेड़े तहसील बंगा दे रहण वाले एक नौजवान ने कोई जहरीली चीज़ निगल के अपनी जीवन लीला समाप्त कर ली, जिस दे लई उसने अपने फेसबुक पेज ते लाइव हो के अपनी प्रेम व्याह की पत्नी अंजू नूं दोषी ठहराया। मृतक की पहचान अमरीक राम पुत्र बलराम के रूप में हुई है, जो कि बंगा का रहने वाला है। जेडे मैं इनू खर्चा करता सी लगती थी भाई, मैं सारे पासे जाके देख लिया, कोई नहीं बस सुनदा भाजी चंडीगढ़ सारा कुछ इदा भाई बर्बाद हो गया। बस गल इन्नी आ, बस अज लास्ट लास्ट ही दिन अज ठीक है। बस पार गई, बस भाई फोन बंद हो गया। भाई देख लो हम अज फोन भी बंद हो जाना, ठीक है सारा कुछ मैनू इत कोई नहीं चकना। भाई मेरी भाई मेरी मां नूं पता नहीं लगना
ਦੇਣ ਨੂੰ ਯਾਰ ਬਥੇਰੇ ਮਰ ਜਾਣੇ ਭਾਈ ਮੇਰਾ ਭਰਾ ਔਖਾ ਬਾਈ ਸਾਰੀ ਜ਼ਿੰਦਗੀ ਪਾਣੇ ਨੇ ਪੜਸਾ ਸਾਧਣੀ ਆ ਠੀਕ ਆ ਸਾਧ ਲੈਣ ਬਾਈ ਇੱਥੇ ਹੀ ਮਾਰਨਾ ਅੱਜ ਜਲੰਧਰ 'ਚ ਠੀਕ ਆ ਇਹਦੇ ਕਰਕੇ ਕਣਕ 'ਚ ਰੱਖਣ ਵਾਲੀਆਂ ਗੋਲੀਆਂ ਖਾਧੀਆਂ ਹਾਏ ਮਾਂ ਤੂੰ ਕਿੰਨੇ ਦੁੱਖ ਦੇ ਕੇ ਮੈਨੂੰ ਬਾੜਿਆ ਹਾਏ ਕਿੰਨਾ ਜਾਮਾ ਨਾ ਰੱਖਿਆ ਸੀ ਮੈਨੂੰ ਠੀਕ ਆ ਬਾਈ ਅੰਜੂ ਜੱਟੇ ਵਾਲੀ ਠੀਕ ਆ ਮੇਰੀ ਮੌਤ ਦੀ ਜ਼ਿੰਮੇਵਾਰ ਆ ਫੋਨ ਦਾ ਮੇਰਾ ਬੰਦ ਹੋ ਜਾਣਾ ਭਰਾ ਮੇਰੇ ਹੈ ਨਾ ਮੇਰੇ ਘਰਦਿਆਂ ਨੂੰ ਇਨਸਾਫ ਦਿਵਾ ਦਿਓ ਬਾਈ ਇਹਨੂੰ ਏਡਜ਼ ਦੀ ਬਿਮਾਰੀ ਆ ਠੀਕ ਆ ਮੇਰੀ ਜ਼ਿੰਦਗੀ ਬਚ ਗਈ ਬਰਬਾਦ ਹੋਣ ਤੋਂ ਦੱਸਾਂ ਠੀਕ ਆ ਮੈਨੂੰ ਹੁਣ ਆਪਣੇ ਘਰਦਿਆਂ ਨੂੰ ਫੋਨ ਕਰਦੀ ਫਿਰਦੀ ਆ ਵੀ ਆ ਜਾਓ ਖਾਸਮ ਆਏ ਆ ਬਾਈ ਮੈਂ ਤਾਂ ਇੰਨੀ ਗੱਲ ਕਹਿੰਦਾ ਤਲਾਕ ਦੇ ਦੇ ਮੇਰੀ ਕਹਾਣੀ ਖਤਮ ਮੇਰੀ ਤੇਰੀ ਉਹ ਵੀ ਨਹੀਂ ਦਿੰਦੀ ਠੀਕ ਆ ਕੇਸ ਕਰਦੀ ਉਲਟੇ ਉੱਪਰ ਦੀ ਮੇਰੀ ਜੇਬ ਭਾਈ ਮੈਂ ਆਪਣੀ ਸੇਫਟੀ ਲਈ ਰੱਖਿਆ ਆ ਹਥਿਆਰ ਹੈਗਾ ਮੇਰੇ ਕੋਲ ਠੀਕ ਆ ਉਹ ਤਾਂ ਮੈਂ ਕੰਮ ਤੋਂ ਆਉਂਦਾ ਸੀ ਉੱਥੇ ਦਾਤ ਲਿਆ ਸੀ ਨਵਾਂ ਦਾ ਉੱਥੇ ਕੋਲਵਾ ਮੇਰੇ ਠੀਕ ਆ ਕੱਪੜੇ ਵੀ ਮੇਰੇ ਕੰਮ ਵਾਲੇ ਵਿੱਚ ਹੀ ਆ ਬਾਈ ਉਹ ਬਾਈ ਸਾਰੇ ਇੱਥੇ ਰਲੇ ਹੋ ਆ ਸਭ ਅਫਸਰ ਬੱਸ ਥੱਲੇ ਲੰਮੀ ਬਹਿ ਗਈ ਮਾੜੀ ਆ ਬੱਸ ਉਹਦਾ ਕੀ ਜਾਣਾ ਮੇਰਾ ਕੀ ਜਾਣਾ ਮੈਂ ਤਾਂ ਕਹਿੰਦਾ ਬਾਈ ਲੈ ਜਾਣਾ ਫੜ ਕੇ ਅੱਜ ਲਾਸਟ ਹੀ ਆ ਕੰਮ ਹੋਏ ਆ ਮਰਨਾ ਹੀ ਆ ਬਸ ਮਰਨੇ ਤੋਂ ਸਵਾਈ ਕੁਛ ਨਹੀਂ ਹੈਗਾ ਬਾਈ ਬਹੁਤ ਔਖਾ ਆ ਯਾਰ ਹਾਏ ਮਾਂ ਮਰ ਗਿਆ ਮੈਂ ਉਹ ਮਾਂ ਮੇਰੀ ਹੈ ਹਾਏ ਮਾਂ ਰੋਈ ਨਾ ਮੈਨੂੰ ਮੇਰੀ ਮਾਂ ਮੇਰੀ ਹੈ ਠੀਕ ਆ ਬਾਈ ਇਹਨੂੰ ਤਾਂ ਆਪਣੀ ਮੇਰੀ ਮਾਂ ਨੂੰ ਪੁੱਤ ਨਹੀਂ ਲੱਭਣਾ ਬਸ ਮੈਂ ਨਹੀਂ ਲੱਭਣਾ ਇਹਨੂੰ ਤਾਂ ਬਥੇਰੇ ਖਾਸਮ ਮਿਲ ਜਾਣੇ ਆ ਹਾਏ ਉਹ ਮਰ ਗਿਆ ਓਏ ਬਾਈ ਅੰਜੂ ਜਿੱਤੇ ਵਾਲੀ ਠੀਕ ਵਾ ਮੇਰੀ ਮੌਤ ਦੀ ਜ਼ਿੰਮੇਵਾਰ ਵਾ ਬਾਈ ਦਫ਼ਤਰ ਦੇ ਸਾਹਮਣੇ ਬੈਠਾ ਮੈਂ ਠੀਕ ਵਾ ਚੰਗਾ ਬਾਈ ਜੇ ਤਾਂ ਹੋ ਸਕਿਆ ਕੋਈ ਬਚਾ ਬਚਣਾ ਤਾਂ ਹੈ ਨਹੀਂ ਮੈਂ ਬਾਈ ਬਚਣ ਲਈ ਤਾਂ ਕੁਛ ਕੀਤਾ ਨਹੀਂ ਠੀਕ ਆ ਭਰਾਵਾ ਰੋਜ਼ ਰੋਜ਼ ਦੀ ਤੰਗੀ ਨਾਲ ਨਾ ਤਾਂ ਇੱਕ ਪੈਸਾ ਲਾ ਕੇ ਸਾਰਾ ਵਾ ਆਪਣੇ ਦੂਆ ਕੀਤਾ ਕਾਮਯਾਬ ਕੀਤਾ ਅਤੇ ਸਾਨੂੰ ਉਲਟਾ ਸਾਨੂੰ ਹੀ ਸਾਰਾ ਕੁਛ ਸਾਡੇ 'ਤੇ ਹੀ ਸਾਰਾ ਕੁਛ ਪੇ ਇਹਦਾ ਨਹੀਂ ਪੁੱਛਦਾ ਜੀ ਚਗਿੱਟੀ ਜਗਾਨ ਨਹੀਂ ਰੱਖੀ ਉਹਦੀ ਠੀਕ ਆ ਬਾਈ ਰੋਂਦੀ ਹੁੰਦੀ ਸੀ ਅੱਜ ਜਿਹੜੀ ਗੱਲਾਂ ਕਰ ਕਰਕੇ ਦੱਸਦੀ ਆ ਮੈਨੂੰ ਠੀਕ ਆ ਰੋਂਦੀ ਹੁੰਦੀ ਸੀ ਵੀ ਮੀਕੇ ਇੱਦਾਂ ਹੋ ਗਈ ਮੀਕੇ ਉਹ ਹੋ ਗਿਆ ਮੀਕੇ ਆਹ ਹੋ ਗਿਆ ਠੀਕ ਆ ਹੁਣ ਜਾਣਾ ਆਪਣੇ ਯਾਰ ਨੂੰ ਸੱਦ ਕੇ ਗੱਡੀ 'ਚ ਬਹਿ ਕੇ ਠੀਕ ਆ ਨੰਬਰ ਇਹਦੇ ਕੋਲ ਹੈਗਾ ਬਾਈ ਚੱਲਦਾ ਸਾਰੇ ਹੈ ਨੰਬਰ ਵੀ ਮੈਂ ਦੱਸਦਾ ਚੱਲਦਾ ਇਹਦਾ ਹੈ ਬਾਈ ਚੰਗਾ ਓਕੇ ਬਾਏ ਪਤਾ ਨਹੀਂ ਕਿਹੜੇ ਵੇਲੇ ਲੈਣ ਆ ਜਾਣਾ ਠੀਕ ਵਾ ਚੰਗਾ
ਓਕੇ ਬਾਈ, ਸਲੂਟ ਆ ਸਾਰਿਆਂ ਨੂੰ ਬਾਈ। ਜੇ ਤਾਂ ਬਚ ਗਏ ਫਿਰ ਦੁਬਾਰਾ ਮਿਲਾਂਗੇ, ਨਹੀਂ ਤਾਂ ਕਿੱਸਾ ਖਤਮ ਆ। ਸਤਿ ਸ਼੍ਰੀ ਅਕਾਲ ਜੀ, ਆਹ ਆ ਜੀ ਅੰਜੂ ਜੈਤੇ ਵਾਲੀ ਵਾਲੀ, ਠੀਕ ਆ ਜੀ। ਵਾਟਰ ਸਪਲਾਈ 'ਚ ਕੰਮ ਕਰਦੀ ਆ, ਜਲੰਧਰ ਡੀ ਸੀ ਦਫ਼ਤਰ ਦੇ ਬੈਕ ਸਾਈਡ 'ਤੇ। ਇਹਨੇ ਮੇਰੇ ਨਾਲ ਘਰਦਿਆਂ ਤੋਂ ਚੋਰੀ ਵਿਆਹ ਕਰਵਾਇਆ, ਠੀਕ ਆ ਜੀ। ਬੰਗਾ ਆਹ ਦੇਖ ਲਓ, 3/2/2021 ਨੂੰ, ਠੀਕ ਆ ਜੀ। ਪਰਮਿਸ਼ਨ ਪੀਰੀਅਡ ਚੱਲਦਾ ਸੀ, ਵਾਟਰ ਸਪਲਾਈ 'ਚ ਕੰਮ ਕਰਦੀ ਆ, ਘਰ ਵਾਲੇ ਦੀ ਨੌਕਰੀ ਮਿਲੀ ਇਹਨੂੰ, ਠੀਕ ਆ ਜੀ। ਅਤੇ ਉਹਨਾਂ ਨੇ ਕੇਸ ਪਾਇਆ ਮੇਰੇ 'ਤੇ ਹੁਣ ਜੀ, ਕਿ ਬਲਾਤਕਾਰ ਦਾ, ਫੋਟੋਆਂ ਦਾ, ਅਤੇ 7,00,000 ਰੁਪਈਆ ਪਾਇਆ। ਪਹਿਲਾਂ ਬੁੜਾ ਇਹਦਾ ਪੁੱਛਦਾ ਨਹੀਂ ਸੀ, ਠੀਕ ਆ ਜੀ। ਹੁਣ ਕਹਿੰਦਾ ਮੇਰੀ ਕੁੜੀ ਆ, ਲੈ ਕੇ ਮੈਂ ਘੁੰਮਦਾ ਰਿਹਾ, ਪੈਸੇ ਸਾਰੇ ਮੈਂ ਲਾਏ। ਮੈਨੂੰ 7-52 ਦਾ ਕੇਸ ਕਰਾਇਆ, ਕਹਿੰਦੀ ਮੇਰੇ ਪੈਸੇ ਖਾ ਗਿਆ ਸਾਰੇ। ਭਾਈ ਸਾਰੇ ਇਹਨਾਂ ਦੇ ਦਫ਼ਤਰਾਂ ਨੂੰ, ਸਾਰਿਆਂ ਨੂੰ ਭਾਅ ਜੀ ਚਿੱਠੀਆਂ ਪਾਈਆਂ, ਕੋਈ ਜਵਾਬ ਨਹੀਂ ਦਿੰਦਾ, ਠੀਕ ਆ ਜੀ। ਕੋਈ ਕੁਛ ਨਹੀਂ ਕਰਦਾ, ਅਗਲਾ ਕਹਿੰਦਾ ਜਾਓ ਉੱਥੇ ਚਲ ਜਾਓ, ਉੱਥੇ ਚਲ ਜਾਓ। ਬਾਈ ਅੱਕਿਆ ਬਿਆਨ ਵਾਲਾ ਬਹੁਤ, ਠੀਕ ਆ ਜੀ। ਮੇਰੇ ਨਾਲ ਘਰਦਿਆਂ ਤੋਂ ਚੋਰੀ ਵਿਆਹ ਕਰਾਇਆ, ਅਤੇ ਹੁਣ ਮੈਨੂੰ, ਠੀਕ ਆ ਜੀ, ਘਰਦਿਆਂ ਤੋਂ ਚੋਰੀ ਵਿਆਹ ਕਰਾ ਕੇ ਹੈਂ, ਹੁਣ ਆਪਣੇ ਬੁੜੇ ਨੂੰ ਕਹਿੰਦੀ ਆ ਮੈਨੂੰ, ਮੈਂ ਨਹੀਂ ਇਹਨੂੰ ਜਾਣਦੀ, ਤੁਸੀਂ ਇਹ ਨਾਲ ਗੱਲ ਕਰੋ ਜੀ, ਠੀਕ ਆ। ਬਾਈ ਹਰੇਕ ਪਾਸੇ ਮੈਂ ਸਾਰੇ ਪਾਸਿਆਂ ਨੂੰ ਪਾ ਕੇ ਦੇਖ ਲਈਆਂ ਚਿੱਠੀਆਂ ਬਾਈ, ਇਹਨਾਂ ਇਹ ਨਹੀਂ, ਕੋਈ ਵੀ ਨਹੀਂ ਸੁਣਦਾ ਬਾਈ ਇੱਥੇ ਮੇਰੀ। ਬਹੁਤ ਦੁਖੀ ਹਾਂ ਮੈਂ ਭਰਾ, ਠੀਕ ਆ ਜੀ। ਹਾਂ ਇਹਦੀ ਕੁੜੀ ਦੇ ਕੀਤਾ, ਇੱਕ ਵਾਰੀ ਟੈਸਟ ਤਾਂ ਕਰਾਉਣ ਸਾਡੇ ਸਾਹਮਣੇ ਆ ਕੇ, ਟੈਸਟ ਤਾਂ ਕਰਾਓ, ਇੱਕ ਵਾਰ। ਮਾਮਲਾ ਇਹ ਹੈ ਜੀ, ਅੰਜੂ ਨਾਮ ਦੀ ਲੜਕੀ ਜੈਤੋ ਦੇ ਰਹਿਣ, ਜੈਤੋਪੁਰ ਦੇ ਰਹਿਣ ਵਾਲੀ, ਜੈਤੇਵਾਲ ਦੇ ਰਹਿਣ ਵਾਲੀ, ਉਹਦੇ ਨਾਲ ਮੇਰੇ ਲੜਕੇ ਦਾ ਵਿਆਹ ਹੋਇਆ। ਉਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਪਹਿਲਾਂ ਉਹ ਵਿਆਹ ਕਰਾ ਚੁੱਕੀ ਸੀ ਪਹਿਲਾਂ, ਉਹ ਮੁੰਡਾ ਮਰ ਗਿਆ ਸੀ। ਮਰਨੇ ਤੋਂ ਬਾਅਦ ਇਹਦੇ ਨਾਲ ਮੇਰੇ ਲੜਕੇ ਨਾਲ ਉਹਨੇ ਵਿਆਹ ਕਰਾਇਆ ਮੰਦਰ ਵਿੱਚ, ਬੰਗਾ ਵਿਆਹ ਕਰਾ ਕੇ ਉਹ ਮੇਰੇ ਘਰ ਆਉਣ ਜਾਣ ਲੱਗ ਪਈ, ਮੇਰੇ ਬੱਚੇ ਦੇ ਨਾਲ ਮਤਲਬ ਵਿਆਹ ਕਰਾ ਕੇ ਮੇਰੇ ਘਰ ਉਹ ਆਉਣ ਜਾਣ ਲੱਗ ਪਈ, ਅਤੇ ਜਾਂਦੀ ਰਹੀ, ਰਿਸ਼ਤੇਦਾਰਾਂ ਵਿੱਚ ਜਾਂਦੀ ਰਹੀ, ਖੁਸ਼ੀ ਗਮੀ ਵਿੱਚ ਜਾਂਦੀ ਰਹੀ, ਅਤੇ ਅਸੀਂ ਉਹਦੇ ਮਗਰ ਮਤਲਬ ਰਹੇ ਵੀ ਚਲੋ ਠੀਕ ਆ ਸਾਡੀ ਬਹੂ ਬਣ ਗਈ। ਹਾਂਜੀ ਹਾਂਜੀ। ਅਤੇ ਬਾਅਦ ਦੇ ਵਿੱਚ ਉਹ ਮੁੰਡੇ ਨੂੰ ਨੌਕਰੀ ਲੱਗਣ ਤੋਂ ਬਾਅਦ ਮੁੰਡੇ ਨੂੰ ਧੋਖਾ ਦੇਣ ਲੱਗ ਪਈ, ਮੁੰਡੇ ਦੇ ਦਿਲ ਦੇ ਵਿੱਚ ਵਹਿਮ ਪੈ ਗਿਆ, ਅਤੇ ਉਸਦਾ ਬਾਪ ਉਸਦਾ ਪਿੱਛਾ ਕਰਨ ਲੱਗ ਪਿਆ ਮੇਰੇ ਮੁੰਡੇ ਨਾਲ। ਉਹਦਾ ਬਾਪ ਵੀ ਕਈ ਵਾਰੀ ਮਤਲਬ ਮੁੱਕੋ ਹੋਰੀ ਹੋਇਆ, ਅਸੀਂ ਫਿਰ ਵੀ ਕੁਛ ਨਹੀਂ ਕਿਹਾ। ਅੰਤਕਾਰ ਮੇਰੇ ਲੜਕੇ ਨੇ ਉਹਦੇ ਦਫ਼ਤਰ ਦੇ ਮੂਹਰੇ ਜਾ ਕੇ ਜ਼ਹਿਰ ਖਾਧੀ, ਜ਼ਹਿਰ ਖਾ ਕੇ ਉਹ ਮੇਰਾ ਲੜਕਾ ਅੱਡੇ ਆ ਗਿਆ, ਅੱਡੇ ਤੋਂ ਲਾਗੇ ਉਹਦਾ ਦਫ਼ਤਰ ਹੈਗਾ ਜਿਹੜੀ ਪਾਣੀ ਵਾਲੀ ਟੈਂਕੀ 'ਤੇ ਲੱਗੀ। ਕਿੰਨਾ ਦਾ ਦਫ਼ਤਰ ਹੈਗਾ? ਪਾਣੀ ਵਾਲੀ ਟੈਂਕੀ ਅੰਜੂ ਦਾ, ਉਸ ਦਫ਼ਤਰ ਵਿੱਚ ਲੱਗੀ ਹੋਈ ਪਾਣੀ ਵਾਲੀ, ਵਾਟਰ ਸਪਲਾਈ ਦੇ ਦਫ਼ਤਰ ਵਿੱਚ। ਅੱਛਾ ਜੀ। ਅਤੇ ਉਹ ਅੱਡੇ ਆ ਕੇ ਮੇਰਾ ਮੁੰਡਾ ਡਿੱਗ ਪਿਆ, ਅਤੇ ਉਹਨੇ ਆਪਣੀ ਵੀਡੀਓ ਬਣਾ ਕੇ ਸਾਰੀ ਪਾਈ ਲੋਕਾਂ ਵਿੱਚ, ਵੀਡੀਓ ਰਾਹੀਂ ਪਤਾ ਲੱਗਿਆ, ਵੀਡੀਓ ਰਾਹੀਂ ਸਾਰੇ ਮੇਰੇ ਸੱਜਣਾ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਉਹਦਿਆਂ ਨੂੰ, ਹੋਰ ਰਿਸ਼ਤੇਦਾਰਾਂ ਦੇ ਸੱਜਣਾ ਮਿੱਤਰਾਂ ਨੂੰ ਪਤਾ ਲੱਗਾ, ਅਤੇ ਉਹ ਫਿਰ ਆਏ, ਮੁੰਡਾ ਇੱਥੇ ਦਾਖਲ ਕਰ ਦਿੱਤਾ ਚੱਕ ਕੇ ਆਟੋ ਵਾਲਿਆਂ ਨੇ। ਮੈਨੂੰ ਫੋਨ ਕੀਤਾ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨੂੰ ਪਹੁੰਚਾਓ ਹਸਪਤਾਲ, ਵੀ ਇਹਦੀ ਜਾਨ ਬਚ ਜਾਵੇ, ਪਰੰਤੂ ਉਹਦੀ ਜਾਨ ਉਹਨੇ ਦਾਖਲ ਕਰਾ ਦਿੱਤਾ, ਉਹਦੀ ਜਾਨ ਨਹੀਂ ਬਚ ਸਕੀ, ਅਤੇ ਵੀਡੀਓ ਬਣਾ ਕੇ ਉਹ ਪਾ ਗਿਆ ਆ। ਉਹ ਵੀਡੀਓ ਦੇ ਵਿੱਚ ਕੀ ਵੀਡੀਓ ਦੇ ਵਿੱਚ ਕੀ ਕਹਿ ਰਹੇ ਸੀਗੇ? ਵੀਡੀਓ ਦੇ ਵਿੱਚ ਉਹ ਮਤਲਬ ਕਹਿ ਰਿਹਾ ਹੈਗਾ ਵੀ ਅੰਜੂ ਅੰਜੂ ਦਾ ਸਾਰਾ ਪਰਿਵਾਰ ਇਹ ਦੋਸ਼ੀ ਹੈਗੇ ਆ ਆਪਣੇ ਘਰ ਵਾਲੇ। ਹਾਂਜੀ ਠੀਕ ਆ ਜੀ। ਅੰਜੂ ਉਹਦੇ ਘਰ ਵਾਲੀ
ਉਹਦਾ ਬਾਪ ਗੁਰਬਖਸ਼, ਉਹਦੇ ਭਰਾ ਅਤੇ ਉਹਦੀ ਮਾਤਾ, ਅਤੇ ਉਹ ਸਾਰੇ ਕਹਿ ਰਿਹਾ ਵੀ ਮੇਰੀ ਮੌਤ ਦੇ ਉਹ ਦੋਸ਼ੀ। ਕਿੰਨੇ ਸਾਲ ਹੋ ਗਏ ਸੀ ਵਿਆਹ ਹੋਏ ਨੂੰ ਕੁੜੀ ਨਾਲ? ਵਿਆਹ ਨੂੰ ਕਿੰਨੇ ਸਾਲ ਹੋ ਗਏ ਸੀ? ਦੋ ਸਾਲ। ਇੱਕ ਲੜਕਾ ਸੀ ਮਰੀਕ, ਉਹ ਬੰਗਿਆਂ ਦੇ ਨੇੜੇ ਪਿੰਡ ਦਾ ਰਹਿਣ ਵਾਲਾ ਸੀ। ਉਹਨੇ ਕੋਈ ਕੱਲ੍ਹ ਰਾਤੀ ਨਸ਼ੀਲੀ ਚੀਜ਼ ਖਾ ਲਈ ਸੀ। ਉਹਨੇ ਇੱਕ ਵੀਡੀਓ ਵਾਇਰਲ ਕੀਤੀ, ਉਹਦੇ ਬਿਹਾਫ 'ਤੇ FIR ਨੰਬਰ 306 ਤਹਿਤ ਮੁਕੱਦਮਾ ਦਰਜ ਕੀਤਾ, ਅਤੇ ਹੁਣ ਪੋਸਟਮਾਰਟਮ ਲੱਗੇ ਕਰਾਉਣ। ਪਰਚਾ ਕਿਹਦੇ ਦਰਜ ਕੀਤਾ, ਕੀ ਨਾਮ ਜਿਹਦਾ? ਉਹਦੇ ਫਾਦਰ ਦੇ ਬਿਆਨ 'ਤੇ ਕੀਤਾ। ਨਹੀਂ, ਕੀ ਦੋਸ਼ ਉਹਦੇ ਨਾਮ ਕੀ ਹੈ? ਉਹਦੇ ਪਰਚਾ ਦਰਜ ਕੀਤਾ ਗਿਆ ਲੜਕੀ ਦੇ ਸਿਰ ਜਾਂ ਹੋਰ ਵੀ ਕਿਸੇ ਦੇ ਕੀਤਾ? ਅਜੇ ਜਿਹੜਾ ਮੁੰਡੇ ਨੇ ਵੀਡੀਓ ਦੇ ਵਿੱਚ ਉਹ ਅੰਜੂ ਲੜਕੀ ਦੇ ਨਾਂ ਦਾ ਬੋਲਿਆ ਸੀ, ਉੱਥੇ FIR ਦਰਜ ਕਰ ਦਿੱਤੀ ਹੈ, ਬਾਕੀ ਜੋ ਗਾਮ ਕਰਨੇ ਦੀ ਤਫਤੀਸ਼ ਆਊਗਾ ਉਹ ਸਾਹਿਬ। ਜਲੰਧਰ ਦੇ ਵਾਰਡ ਨੰਬਰ 57 ਦੇ ਪੈਂਦੇ ਬਲਦੇਵ ਨਗਰ ਅਤੇ ਨਿਊ ਬਲਦੇਵ ਨਗਰ ਦੇ ਵਸਨੀਕਾਂ ਵੱਲੋਂ ਇਲਾਕੇ ਵਿੱਚ ਸੀਵਰੇਜ ਜਾਮ ਦੀ ਸਮੱਸਿਆ ਤੋਂ ਦੁਖੀ ਹੋ ਕੇ ਨਿਗਮ ਅਹਾਤੇ ਵਿੱਚ ਪ੍ਰਦਰਸ਼ਨ ਕਰਦਿਆਂ ਸਾਬਕਾ ਭਾਜਪਾ ਵਿਧਾਇਕ KD ਭੰਡਾਰੀ, ਸਾਬਕਾ ਕੌਂਸਲਰ ਬਾਲ ਕ੍ਰਿਸ਼ਨ ਬਾਲੀ ਅਤੇ ਕਿਸ਼ਨ ਲਾਲ ਸ਼ਰਮਾ ਦੀ ਅਗਵਾਈ ਵਿੱਚ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ, ਜਿਸ 'ਤੇ ਨਿਗਮ ਕਮਿਸ਼ਨਰ ਅਭਿਸ਼ੇਕ ਕਪਲੇਸ਼ ਨੇ ਸ਼ਾਮ ਤੱਕ ਸਮੱਸਿਆ ਹੱਲ ਕਰਨ ਦਾ ਭਰੋਸਾ ਦਿੱਤਾ। ਕਿਹੜੇ ਮੁਹੱਲੇ ਤੋਂ ਆਏ ਹੋ? ਬਲਦੇਵ ਨਗਰ ਤੋਂ। ਤੇ ਆਪਣਾ ਕੀ ਸਮੱਸਿਆ ਹੈਗੀ ਤੁਹਾਡੇ ਬਲਦੇਵ ਨਗਰ? ਸਾਡੇ 3 ਮਹੀਨੇ ਹੋ ਗਏ ਪਾਣੀ ਅੰਦਰ ਆਉਂਦਾ ਪਿਆ ਕਮਰੇ ਦੇ ਵਿੱਚ। ਅੱਛਾ ਜੀ। ਗੱਟਰਾਂ ਦਾ ਪਾਣੀ, ਗੱਟਰ ਰੁਕੇ ਪਏ, ਬੱਚੇ ਬਿਮਾਰ, 2 ਸਾਲ ਪਰੇਸ਼ਾਨ ਹੋਏ ਪਏ ਗਿਆ, 2 ਸਾਲ ਤੋਂ ਪਰੇਸ਼ਾਨ, ਗੰਦਾ ਪਾਣੀ ਪੀ ਪੀ ਕੇ ਜੀ ਰਹੇ ਗਿਆ। ਇੱਕ ਦਿਨ ਗੱਟਰ ਦਾ ਪਾਣੀ ਆਉਂਦਾ ਪਿਆ ਕੇ ਜਾਂ ਪੰਜਾਬ ਦੀ ਸਰਕਾਰ ਦੀ ਜਿਹੜਾ ਬੈਠਾ ਪ੍ਰਧਾਨ ਮੰਤਰੀ, ਕੀ ਨਾਮ ਉਹਦਾ, ਭਗਵੰਤ ਮਾਨ ਬਣਿਆ ਬੰਦਾ ਪੈਂਦਾ ਕਿ ਭਗਵੰਤ ਮਾਨ, ਉਹਦਾ ਫਰਜ਼ ਕੀ ਹੈਗਾ? ਫਰਜ਼ ਉਹਨੇ ਨਿਭਾਇਆ ਹੈਗਾ? ਇੱਕ ਵਾਰੀ ਆ ਕੇ ਦੇਖਿਆ ਗਰੀਬ ਜਨਤਾ ਕਿੱਦਾਂ ਰਹਿੰਦੀ ਪਈ ਹੈ, ਗੰਦਾ ਪੀ ਪੀ ਕੇ ਜੀ ਰਹੇ ਆਪਾਂ, ਇੰਨਾ ਗੂਹ ਭਰਿਆ ਪਿਆ ਹੈਗਾ ਗਲੀਆਂ ਵਿੱਚ, ਜਾਨੂ ਹੈ ਨਹੀਂ, ਚਿਪਕੀ ਦੇ ਮੰਦਰ 'ਚ ਗੂਹ। ਅੱਜ ਤੁਸੀਂ ਮਿਲਣ ਆਏ ਸੀ, ਕੀ ਬਣਿਆ ਤੁਹਾਡਾ? ਇਹ ਹੈ ਕਿ ਇਕੱਲੇ ਜਿੱਥੇ ਸਿਵਲ ਰੁਕਿਆ ਬਲਦੇਵ ਨਗਰ, ਉੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਜਦੋਂ ਇਹਨਾਂ ਨੇ ਅਪਰੋਚ ਕੀਤੀ, ਕੰਪਲੇਂਟ ਕੀਤੀ ਹੈਗੀ, ਗੰਦਾ ਪਾਣੀ ਵੀ ਆ ਰਿਹਾ ਔਰ ਸੀਵਰ ਵੀ ਬੰਦ, ਉੱਥੇ ਜਾ ਕੇ ਦੇਖਿਆ, ਵਿਜਿਟ ਕੀਤਾ, ਦੇਖਿਆ ਕਿ ਮੈਂ ਬਹੁਤ ਨਰਕ ਤੋਂ ਕੜਾ ਹਾਲ, ਲੈਟਰਿੰਗ ਦਾ ਪਾਣੀ ਬਾਹਰ ਸੜਕਾਂ 'ਤੇ ਫਿਰਦਾ ਪਿਆ, ਔਰ ਉੱਥੇ ਇੱਦਾਂ ਦੇ ਹਾਲਾਤ ਸੀਗੇ। ਮੁੜ ਕੇ ਜਾ ਕੇ ਮਗੀ ਬੀਬੀਆਂ ਦੇ ਨਾਲ ਅਸੀਂ ਬੈਠੇ ਹਾਂ, ਬੀਬੀਆਂ ਦੇ ਨਾਲ ਬੈਠ ਕੇ ਅੱਜ ਜਾ ਕੇ ਮਗੀ ਕਮਿਸ਼ਨਰ ਕੋਲ ਮਗੀ ਮਿਲੇ ਹਾਂ, ਉਹਨੇ ਸ਼ਾਮ 'ਤੇ ਟਾਈਮ ਦਿੱਤਾ ਆ, ਅਗਰ ਸ਼ਾਮ 'ਤੇ ਸੀਵਰ ਨਹੀਂ ਹੋਇਆ ਕੱਲ੍ਹ ਨੂੰ ਇਹ ਤੋਂ ਭੈੜਾ ਮਗੀ ਹਾਲ ਹੋਏਗਾ। ਜ਼ਿਲ੍ਹਾ ਪੁਲਿਸ ਵੱਲੋਂ ਜ਼ਿਲ੍ਹੇ ਭਰ ਵਿੱਚ ਨਸ਼ਾ ਤਸਕਰਾਂ ਅਤੇ ਸ਼ਰਾਰਤੀ ਅਨਸਰਾਂ ਖਿਲਾਫ਼ ਫਲੈਗ ਮਾਰਚ ਕੱਢਿਆ ਗਿਆ। SP ਕੁਲਵੰਤ ਰਾਏ ਨੇ ਦੱਸਿਆ ਹੈ ਕਿ SSP ਹਰਮਨਬੀਰ ਸਿੰਘ ਗਿੱਲ ਦੇ ਦਿਸ਼ਾ ਨਿਰਦੇਸ਼ਾਂ 'ਤੇ ਗਿੱਦੜਬਾਹਾ, ਮਲੋਟ, ਮੁਕਤਸਰ ਅਤੇ ਲੰਬੀ ਦੇ ਇਲਾਕਿਆਂ ਵਿੱਚ ਫਲੈਗ ਮਾਰਚ ਕੱਢੇ ਗਏ। ਉਹਨਾਂ ਕਿਹਾ ਕਿ ਮੇਰੀ ਟੀਮ ਵੱਲੋਂ ਹਲਕਾ ਗਿੱਦੜਬਾਹਾ ਅਤੇ ਕੋਟ ਭਾਈ ਸਮੇਤ ਅੱਜ ਦਰਜਣਾ ਪਿੰਡਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ। ਉਹਨਾਂ ਦੱਸਿਆ ਕਿ ਨਸ਼ਾ ਤਸਕਰਾਂ ਅਤੇ ਸ਼ਰਾਰਤੀ ਅਨਸਰਾਂ ਨੂੰ ਕਾਬੂ ਕਰਨ ਲਈ ਫਲੈਗ ਮਾਰਚ ਕੱਢਿਆ ਗਿਆ ਹੈ। ਅੱਜ ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਹਰਮਨਪ੍ਰੀਤ ਸਿੰਘ ਗਿੱਲ IPS ਜੀ ਵੱਲੋਂ ਅੱਜ ਫਲੈਗ ਮਾਰਚ ਦਾ ਆਯੋਜਨ ਕੀਤਾ ਗਿਆ। ਇਹ ਫਲੈਗ ਮਾਰਚ 3 ਸਬ ਡਿਵੀਜ਼ਨਾਂ ਦੇ ਵਿੱਚ ਹੋਇਆ। 3 ਸਬ ਡਿਵੀਜ਼ਨਾਂ ਦੇ ਵਿੱਚ ਮੈਂ ਜਿਹੜੀ ਕਮਾਂਡ ਸੀ ਗਿੱਦੜਬਾਹਾ ਦੀ, ਮੈਂ ਕਮਾਂਡ ਕੀਤੀ ਆ। ਇਹਦਾ ਕੀਤਾ ਫਲੈਗ ਮਾਰਚ ਦਾ ਮੇਨ ਪਰਪਸ ਸਿਰਫ ਇੰਨਾ ਹੀ ਆ ਕਿ ਸ਼ਰਾਰਤੀ ਅਨਸਰ ਜਿੰਨੇ ਵੀ ਹੈਗੇ ਆ ਉਹ ਇਸ ਗੱਲ ਤੋਂ ਬਾਜ਼ ਆ ਜਾਣ, ਕੋਈ ਵੀ ਬੰਦਾ ਅਗਰ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਆਉਂਦੀ, ਕੋਈ ਗਲਤ ਕਰਦਾ, ਲਾਅ ਐਂਡ ਆਰਡਰ ਦੇ ਲਈ ਕਿਸੇ ਵੀ ਨੂੰ ਬਖਸ਼ਿਆ ਨਹੀਂ ਜਾਊਗਾ ਜੇਕਰ ਕੋਈ ਕਾਨੂੰਨ ਦੀ ਉਲੰਘਣਾ ਕਰਦਾ। ਸੋ ਮੇਨ ਪਰਪਸ ਇਹੀ ਵੀ ਸ਼ਰਾਰਤੀ ਅਨਸਰ ਜਿਹੜੇ ਆ ਉਹ ਸ਼ਰਾਰਤ ਕੋਈ ਇਸ ਤਰ੍ਹਾਂ ਦੀ ਕੋਈ ਹਰਕਤ ਕਰੂਗਾ ਤਾਂ ਜਿਹੜਾ ਪੁਲਿਸ ਹਮੇਸ਼ਾ ਹੀ ਮੁਸਤੈਦ ਹੈਗੀ ਆ। ਸਰ ਅੱਜ ਕਿਹੜੇ ਏਰੀਏ ਕੀਤਾ ਜੀ ਗਿੱਦੜਬਾਹਾ? ਅਸੀਂ ਗਿੱਦੜਬਾਹਾ ਪਿੰਡ ਵੀ ਨਾਲ ਕੀਤੇ ਆ ਜੀ। ਹਾਂਜੀ, ਅਸੀਂ ਕਰੀਬ 12 ਪਿੰਡਾਂ ਦੇ ਵਿੱਚ ਅੱਜ ਦੌਰਾ ਕੀਤਾ, ਜਿਹਦੇ ਵਿੱਚ ਦੋਦਾ, ਕੌਣੀ, ਮਲੋਟ, ਧੂਲਕੋਟ, ਬੁੱਟਰਸਰੀ, ਭਲਾਈਆਣਾ, ਚੋਟੀਆਂ, ਕੋਟ ਭਾਈ, ਗੁਰੂ ਸਰ ਅਤੇ ਗਿੱਦੜਬਾਹਾ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਫਲੈਗ ਮਾਰਚ ਕੀਤਾ। ਤੁਸੀਂ ਆਪਦੇ ਸਰ ਜਿਹੜੀ ਤੁਹਾਡੇ ਨਾਲ ਟੀਮ ਸੀ ਇਹਨਾਂ ਨੂੰ ਵੀ ਕੋਈ ਜਾਣਕਾਰੀ ਦਿੱਤੀ ਹੈ ਜੀ ਇਹਨਾਂ ਦੇ ਵੀ ਕੋਈ, ਤਾਂ ਕਿ ਕੋਈ ਘਟਨਾ ਨਾ ਘਟ ਸਕੇ ਮਾੜਾ ਅਨਸਰ, ਕੋਈ ਮੀਟਿੰਗ ਜਾਂ ਕੋਈ ਸੰਬੋਧਨ ਕੀਤਾ ਜੀ? ਬਿਲਕੁਲ, ਇਸ ਤੋਂ ਪਹਿਲਾਂ ਅਸੀਂ ਬਰੀਫਿੰਗ ਵੀ ਕੀਤੀ ਆ ਔਰ ਡੀਬਰੀਫਿੰਗ ਤੁਹਾਡੇ ਸਾਹਮਣੇ ਅਸੀਂ ਕੀਤੀ ਆ ਕਿ ਇਸ ਜਿਹੜੀ ਹੈ ਫਲੈਗ ਮਾਰਚ ਦਾ ਕੀ ਮਕਸਦ ਆ, ਤਾਂ ਜੋ ਇਹਨਾਂ ਦੇ ਨਾਲ ਸਾਰੀ ਪਲੈਨਿੰਗ ਕਰਕੇ ਅਸੀਂ ਕੀਤਾ ਜੀ। ਖੰਨਾ ਦੇ ਸਰਕਾਰੀ ਹਸਪਤਾਲ 'ਚੋਂ ਇੱਕ ਮੁਲਜ਼ਮ ASI ਨੂੰ ਧੱਕਾ ਮਾਰ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਨੂੰ ਫਿਲਮੀ ਸਟਾਈਲ ਨਾਲ ਕਾਬੂ ਕੀਤਾ ਗਿਆ। ਇਹ ਮੁਲਜ਼ਮ ਪੁਲਿਸ ਤੋਂ ਬਚਣ ਲਈ ਕਰੀਬ 40 ਫੁੱਟ ਤੋਂ ਛਾਲ ਮਾਰਨ ਲੱਗਾ ਸੀ, ਜਿਸ ਨੂੰ ਕਾਬੂ ਕਰ ਲਿਆ ਗਿਆ। DSP ਕਰਨੈਲ ਸਿੰਘ ਨੇ ਦੱਸਿਆ ਹੈ ਕਿ ਆਕਾਸ਼ ਕੁਮਾਰ ਕਾਸ਼ੀ ਸਰਕਾਰੀ ਹਸਪਤਾਲ 'ਚੋਂ ਭੱਜ ਗਿਆ ਸੀ, ਜਿਸ ਨੂੰ ਬੜੀ
मुशक्कत करके काबू किया गया जो कि एक चोरी के केस विच फड़िया होया सी। जिसकी भजन की सीसीटीवी कैमरे विच कैद हुई वीडियो भी सामने आई है। यह मुलजम पुलिस तो बचने लिए करीब 40 फुट तो छाल मारन लगा सी, जिसकी वीडियो भी है। पेश है खन्ना तो साड़ी पत्रकार टीना बरवालिया की यह रिपोर्ट। ਕਿੰਨੀ ਕੁ ਮੁਸ਼ਕਤ ਕਰਨੀ ਪਈ ਜਿਹੜਾ ਫੜਿਆ ਹੁਣ ਜੀ? ਦੇਖੋ ਜੀ, ਜੋ ਚੋਰ ਹੈ ਇਹਨਾਂ ਦਾ ਕੰਮ ਇਹ ਹੈ ਕਿ ਜਦੋਂ ਵੀ ਮਰੀ ਵੀ ਅੱਖ ਦੀ ਝਪਾਕੀ ਮਿਲੀ ਉਦੋਂ ਪਿਛਾਲ ਮਾਰ ਕੇ ਭੱਜ ਜਾਣਾ। ਸੋ ਸਾਡੀ ਫੋਰਸ ਖੁਦ ਮੈਂ ਅਤੇ ਮੇਰੀ ਟੀਮ ਨੇ ਜਿਹੜਾ ਕਿ ਹੋਸਪਿਟਲ ਤੋਂ ਮੈਡੀਕਲ ਕਰਾਉਣਾ ਹੈ ਉੱਥੋਂ ਭੱਜ ਗਿਆ ਔਰ ਇਹਨੂੰ ਜਿਹੜਾ ਅਸੀਂ ਕਾਬੂ ਕਰ ਲਿਆ। ਤੁਸੀਂ ਦੇਖ ਹੀ ਰਹੇ ਸੀ ਸਾਡੀ ਸਾਰੀ ਟੀਮ ਨੇ ਜਿਹੜਾ। ਕਿਸ ਤਰ੍ਹਾਂ ਤੁਸੀਂ ਕਿੱਥੇ ਕਿੱਥੇ ਟੱਪਣਾ ਪਿਆ ਤੁਹਾਨੂੰ ਜੀ? ਦੇਖੋ ਜਿਹੜੇ ਚੋਹਰ ਹੈ ਉਹ ਤਾਂ ਜਿਹੜੇ ਖੋਲੇ ਆ ਬੰਦ ਆ ਚਬਾਰੇ ਆ ਉਹਨਾਂ 'ਚ ਲੁਕਣ ਲਈ ਮਤਲਬ ਇਹਨੇ ਕੋਸ਼ਿਸ਼ ਕੀਤੀ ਔਰ ਚਲੋ ਸਾਡੀ ਜਿਹੜੀ ਫੋਰਸ ਹੈ ਉਹ ਦੂਰ ਤੱਕ ਵੀ ਲਾਈ, ਲੇਕਿਨ ਮੈਂ ਆਪਣਾ ਮਾਈਂਡ ਅਪਲਾਈ ਕੀਤਾ ਕਿ ਚੋਰ ਜਿਹੜਾ ਬੰਦਾ ਜ਼ਿਆਦਾ ਲੰਬੀ ਸਪਰਿੰਟ ਨਹੀਂ ਲਾ ਸਕਦਾ ਔਰ ਇੰਨੀ ਕੁ ਦੂਰ ਦੌੜ ਕੇ ਕਿਤੇ ਨਾ ਕਿਤੇ ਛੁਪਿਆ ਹੋਏਗਾ। ਕੈਮਰੇ ਚੈੱਕ ਕੀਤੇ ਕਿੱਥੇ ਤੱਕ ਗਿਆ, ਉਸ ਤੋਂ ਬਾਅਦ ਜਿਹੜਾ ਇਹਨੂੰ ਅਸੀਂ ਕਾਬੂ ਕਰ। ਪਹਿਲਾਂ ਵੀ ਪਰਚੇ ਦਰਜ ਹੈਗੇ ਨੇ ਇਸ ਤੋਂ? ਇਸ ਤੋਂ ਕ੍ਰਿਮੀਨਲ ਬੰਦਾ ਪਹਿਲਾਂ ਵੀ ਇੱਥੇ ਚੋਰੀ ਦੇ ਪਰਚੇ ਦਰਜ। ਜੇ ਤੁਸੀਂ ਥੋੜ੍ਹੀ ਜਿਹੀ ਦੇਰੀ ਕਰ ਦਿੰਦੇ ਤਾਂ ਫਿਰ ਕਿੱਥੇ ਤੱਕ ਜਾ ਸਕਦੇ ਜੀ? ਹਾਂ ਫਿਰ ਤਾਂ ਕਿਤੇ ਨਾ ਕਿਤੇ ਨਿਕਲ ਜਾਂਦਾ। ਹੈਂ ਨਹੀਂ ਭੱਜਿਆ ਕਿਹੜਾ ਨਾਲ ਦਾ ਤੁਹਾਡੇ? ਹੈ ਵੀਰੇ ਨਾਲ ਦਾ ਜਿਹੜਾ ਕਾਸ਼ੀ ਭੱਜਿਆ। ਹੈ ਕਾਸ਼ੀ ਭੱਜਿਆ, ਉਰੇ ਕੀ ਕਰਨ ਗਏ ਆਏ ਸੀਗੇ? ਉਹ ਤਾਂ ਉਹ ਕਰ ਰਹੇ ਸੀ ਵੀਰੇ, ਕਰੋਨਾ ਟਾਈਮ ਚੋਰੀ ਹੋ ਰਿਹਾ ਸੀ, ਕੈਸ਼ ਹੋ ਰਿਹਾ ਸੀ। ਅੱਛਾ, ਕਿੰਨੇ ਜਾਣੇ ਫੜੇ ਹੋ ਸੀ ਤੁਸੀਂ? 3 ਜਾਣੇ ਵੀਰੇ। ਸਾਡੇ ਨਾਲ ਸਾਹਿਬ ਸੀ ਸਾਡੇ ਨਾਲ। ਕਿਹੜਾ ਸਾਹਿਬ? ਸਾਡੇ ਨਾਲ ਮਦਨ ਸਰ ਸੀ। ਮਦਨ ਸਰ ਸੀ, ਉੱਥੇ ਖੜੇ ਸੀ ਵੀਰੇ, ਅੰਦਰ ਖੜੇ ਸੀ ਸਾਡੇ ਨਾਲ ਨਾਲ ਸੀ। ਅੱਛਾ, ਦੂਜਾ ਭੱਜ ਗਿਆ ਇੱਕ? ਉਹਨਾਂ ਦਾ ਸਾਨੂੰ ਤਾਂ ਪਤਾ ਵੀ ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ ਸਰ। ਠੀਕ ਆ, ਸਾਨੂੰ ਨਹੀਂ ਪਤਾ ਜੀ। हर साल 14 मार्च नूं 14 महीना शुरू हुंदा है ते श्रद्धालु बड़ी धूमधाम नाल बाबा बालक नाथ दा गुणगान करदे हन अते अपने घरां विच बाबा जी दी चौंकी भी लगाउंदे हन। अज बाबा बालक नाथ जी दी चौंकी कपूरथला शहर विच पैंदे शरियाणा राजे सहोता दे ग्रह विखे कीती गई, जिथे अतुट लंगर भी वरताया गया। राजे सहोता ने दस्सिया है कि चौंकी विच सब तों पहलां बाबा जी दी चौंकी उहनां दे निवास स्थान ते हुंदी है ते बाद विच बाबा बालक नाथ शालता विखे लै के जांदे हन। ਝੰਡਾ ਅਤੇ ਗੁਫਾ ਨੂੰ ਝੁਕਣਾ ਅਤੇ ਬਾਬਾ ਬਾਲਕ ਨਾਥ ਦਾ ਮੇਲਾ 2 ਮਹੀਨੇ ਤੱਕ ਇਹ ਚੱਲਦਾ ਰਹਿੰਦਾ ਹੈ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ। ਪੂਰਾ ਬਾਬਾ ਜੀ ਦੇ ਚਾਰ ਬਲ ਨੇ ਉਹਦੇ ਵਿੱਚ ਇੱਕ ਦਿਨ ਜਾ ਕੇ ਤੇ ਮੁੜਿਆ ਵੈਸੇ ਚੱਲਦਾ ਹੀ ਰਹਿੰਦਾ ਮੇਲਾ ਜੀ, ਜਦੋਂ ਮਰਜ਼ੀ ਚੱਲ ਜਾਓ ਰੌਣਕ। ਹਾਂਜੀ, ਵੈਸੇ 6 ਦਿਨ ਚੜ੍ਹਦੇ ਆ, ਉਦੋਂ ਚੜ੍ਹਦੇ 6 ਦਿਨ ਵਾਰਦਾਤਾਂ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ 1 ਬੈਰਲ ਬੰਦੂਕ ਬਰਾਮਦ ਹੋਈ ਹੈ, 2 ਪਿਸਤੌਲ ਅਤੇ 5 ਚੋਰੀ ਦੇ ਮੋਟਰਸਾਈਕਲ ਅਤੇ 120 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਪੱਟੀ ਦੇ SHO ਪਰਮਜੀਤ ਸਿੰਘ ਵਿਰਦੀ ਨੇ ਦੱਸਿਆ ਕਿ ਇਹ ਵਿਅਕਤੀ ਪੱਟੀ ਸ਼ਹਿਰ ਅਤੇ ਕੁਸ਼ਕ ਪਾਸ ਇਲਾਕੇ ਤੋਂ ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਰਹੇ ਹਨ। ਇਹ ਜਿਹੜਾ ਜੀ 11 ਤਰੀਕ ਨੂੰ ਇੱਕ SI ਚਰਨਜੀਤ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ
ਵੀ ਜਿਹੜੇ ਪੱਟੀ ਦੇ ਏਰੀਏ ਦੇ ਵਿੱਚ ਜਾਂ ਲਾਗੇ ਬੰਨੇ ਏਰੀਏ ਦੇ ਵਿੱਚ ਲੁੱਟਾ ਖੋਹਾ ਗਰੋਹ ਕਰਦਾ ਵਾ, ਜਿਹੜਾ ਹਥਿਆਰਾਂ ਦੀ ਨੋਕ ਦੇ ਉੱਤੇ ਲੋਕਾਂ ਕੋਲ ਲੁੱਟ ਖੋਹ ਕਰਦਾ ਜਾਂ ਕੋਈ ਸੱਟਾਂ ਮਾਰ ਕੇ ਉਹਨਾਂ ਕੋਲ ਖੋਹ ਕਰਕੇ ਲੈ ਜਾਂਦਾ, ਉਹ ਗੈਂਗ ਜਿਹੜਾ ਆ ਕੁੱਲਾ ਰੋਡ ਲਾਗੇ ਜਿਹੜੇ ਆ ਆਪਣੇ ਗੋਦਾਮ ਆ ਉਹਨਾਂ ਦੇ ਲਾਗੇ ਜਿਹੜੇ ਮੁਸਤੈਦੀ ਦੇ ਨਾਲ ਜਿਹੜੇ ਆ ਉੱਥੇ ਪਲੈਨ ਆਊਟ ਕਰ ਰਹੇ ਆ ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ। ਇਹ ਟੋਟਲ 5 ਵਿਅਕਤੀ ਸੀਗੇ ਜੀ, ਉੱਥੇ ਜਦੋਂ ਮੌਕੇ 'ਤੇ ਪੁਲਿਸ ਪਾਰਟੀ ਨੇ ਰੇਡ ਕੀਤਾ ਤਾਂ 2 ਵਿਅਕਤੀ ਉੱਥੋਂ ਮੌਕੇ ਤੋਂ ਭੱਜ ਗਏ ਨੇ, 3 ਵਿਅਕਤੀਆਂ ਨੂੰ ਉਹਨਾਂ ਦੇ ਵੱਖ ਵੱਖ ਹਥਿਆਰਾਂ ਸਮੇਤ ਜਿਹੜਾ ਉੱਥੋਂ ਮੌਕੇ ਤੋਂ ਕਾਬੂ ਕਰ ਲਿਆ। ਇਹਨਾਂ ਨੇ ਇੱਥੇ ਇੱਕ ਲੇਡੀਜ਼ ਬਜ਼ੁਰਗ ਆ ਉਹਦੀਆਂ ਔਰਤ ਦੀਆਂ ਜਿਹੜੀਆਂ ਨੇ ਵੰਗਾਂ 2 ਖੋਈਆਂ ਸੀਗੀਆਂ, ਇੱਕ ਇਹਨਾਂ ਨੇ ਇੱਥੇ ਲੈਣਾਂ ਦੇ ਉੱਤੇ ਬੰਦੇ ਦਾ ਹੱਥ ਵੱਢਿਆ ਸੀਗਾ, ਇੱਕ ਇਹਨਾਂ ਨੇ ਇੱਥੇ ਸਾਡੇ ਪੱਟੀ ਸ਼ਹਿਰ ਦੇ ਵਿੱਚ ਠੇਕਾ ਲੁੱਟਿਆ ਸੀਗਾ, ਇੱਕ ਲੇਡੀਜ਼ ਦੇ ਕੋਲੋਂ ਪਰਸ ਖੋਇਆ ਸੀਗਾ। ਇਸ ਤਰ੍ਹਾਂ ਇਹਨਾਂ ਕਾਫੀ 5-7 ਵਾਰਦਾਤਾਂ ਨੂੰ ਜਿਹੜਾ ਸਾਡੇ ਪੱਟੀ ਸ਼ਹਿਰ ਦੇ ਵਿੱਚ ਹੀ ਅੰਜਾਮ ਦਿੱਤਾ ਹੋਇਆ ਸੀਗਾ ਅਤੇ ਦਹਿਸ਼ਤ ਦਾ ਮਾਹੌਲ ਸੀਗਾ ਪਬਲਿਕ ਦੇ ਵਿੱਚ। ਸਾਡੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਜਿਹੜੇ ਆ ਆਪਣੇ ਖੁਫੀਆ ਸੋਰਸ ਲਗਾ ਕੇ ਇਹ ਗੈਂਗ ਨੂੰ ਜਿਹੜਾ ਵਾ ਕਾਬੂ ਕਰਕੇ ਅਤੇ ਵਾਰਦਾਤਾਂ ਜਿਹੜੀਆਂ ਨੇ ਟਰੇਸ ਆਊਟ ਕੀਤੀਆਂ ਨੇ। ਇਹ ਜਿਹੜਾ ਗੈਂਗ ਦਾ ਲੀਡਰ ਇਹਦਾ ਨਾਮ ਆ ਮਨਦੀਪ ਸਿੰਘ ਮਣੀ ਕੱਟਾ, ਇਹ ਬਸਤੀ ਦਾ ਰਹਿਣ ਵਾਲਾ ਵਾ ਪੱਟੀ ਦਾ। ਇਹਦੇ ਨਾਲ ਇੱਕ ਹੈਗਾ ਵਾ ਆਕਾਸ਼ਦੀਪ, ਇੱਕ ਰਾਣਾ ਵਾ, ਇੱਕ ਇਹਦੇ ਨਾਲ ਆ ਪਰਮਜੀਤ ਸਿੰਘ ਪੰਮਾ ਵਲਟੋਈਆ ਕਹਿੰਦੇ ਨੇ ਉਹਨੂੰ, ਇੱਕ ਇਹਦੇ ਨਾਲ ਆ ਕੈਪਟਨ ਘਮੋ ਪਿੰਡ ਦਾ। ਇਹਨਾਂ 5 ਜਣਿਆਂ ਦਾ ਗੈਂਗ ਸੀਗਾ ਅਤੇ ਰਾਤ ਨੂੰ ਲੁੱਟ ਖੋ ਕਰਕੇ ਇੱਥੇ ਬਸਤੀ ਦੇ ਵਿੱਚ ਇੱਕ ਸਰਬਜੀਤ ਕੌਰ ਔਰਤ ਆ ਉਹਦੇ ਘਰ ਦੇ ਵਿੱਚ ਪਨਾਹ ਲੈ ਲੈਂਦੇ ਸੀਗੇ ਅਤੇ ਉਹਨੂੰ ਜਾ ਕੇ ਜਿਹੜਾ ਚੋਰੀ ਕੀਤਾ ਸਮਾਨ ਵਗੈਰਾ ਵੀ ਸਾਰਾ ਉਹਦੇ ਕੋਲ ਰੱਖਦੇ ਸੀਗੇ। ਇਹ ਜਿਹੜਾ ਉਹ ਔਰਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਹੜੀਆਂ ਇਹਨਾਂ ਨੇ ਵੰਗਾਂ ਲਾਈਆਂ ਸੀਗੀਆਂ ਲੇਡੀਜ਼ ਦੀਆਂ, ਉਹ ਵੰਗਾਂ ਉਹ ਔਰਤ ਸਰਬਜੀਤ ਛੱਬੋ ਦੇ ਕੋਲੋਂ ਜਿਹੜੀਆਂ ਨੇ ਬਰਾਮਦ ਕੀਤੀਆਂ ਗਈਆਂ ਨੇ ਅਤੇ ਕੱਟੇ ਦੀ ਨਿਸ਼ਾਨਦੇਹੀ ਦੇ ਉਹਦੇ ਘਰੋਂ ਇੱਕ ਸਿੰਗਲ ਬੈਰਲ ਗੰਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਆ, 2 ਪਿਸਤੌਲ ਬਰਾਮਦ ਕੀਤੇ ਗਏ ਨੇ, 1 ਦਾਤਰ ਬਰਾਮਦ ਕੀਤਾ ਗਿਆ ਇਹਨਾਂ ਕੋਲ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਥਾਣਾ ਮੰਡੀ ਗੋਬਿੰਦਗੜ੍ਹ ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਸਾਂਝੀ ਕਾਰਵਾਈ ਦੌਰਾਨ 650 ਪੇਟੀ ਨਜਾਇਜ਼ ਸ਼ਰਾਬ ਸਣੇ 1 ਵਿਅਕਤੀ ਨੂੰ ਕਾਬੂ ਕੀਤਾ ਹੈ ਅਤੇ ਇਹ ਵਿਅਕਤੀ ਰਾਜਸਥਾਨ ਦਾ ਰਹਿਣ ਵਾਲਾ ਹੈ ਜੋ ਕਿ ਟਰੱਕ ਵਿੱਚ ਸ਼ਰਾਬ ਲੈ ਕੇ ਜਾ ਰਿਹਾ ਸੀ। ਪੁਲਿਸ ਵੱਲੋਂ ਆਰੋਪੀ ਨੂੰ ਕਾਬੂ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਮਿਤੀ 11/3 ਨੂੰ ਸੇਲ ਟੈਕਸ ਡਿਪਾਰਟਮੈਂਟ ਅਤੇ ਆਪਣੇ ਗੋਬਿੰਦਗੜ੍ਹ ਪੁਲਿਸ ਦਾ ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਸੀ ਜਿਸ 'ਤੇ ਕਿ ਅਸੀਂ ਗੱਡੀਆਂ ਦੀ ਚੈਕਿੰਗ ਕਰ ਰਹੇ ਸੀਗੇ ਤਾਂ ਦੌਰਾਨੀ ਚੈਕਿੰਗ ਇੱਕ ਗੱਡੀ ਨੰਬਰ MP09HH2586 ਰੋਕੀ ਅਤੇ ਜਿਸ ਨੂੰ ਜਦੋਂ ਚੈੱਕ ਕੀਤਾ ਗਿਆ ਤਾਂ ਉਸਦੇ ਵਿੱਚੋਂ ਸਾਨੂੰ ਨਜਾਇਜ਼ ਸ਼ਰਾਬ ਫੋਰ ਸੇਲ ਇਨ ਪੰਜਾਬ ਦੀਆਂ 650 ਪੇਟੀਆਂ ਜਿਹੜੀਆਂ ਬਰਾਮਦ ਹੋਈਆਂ। ਅਤੇ ਸਰ ਇਹਨਾਂ ਦਾ ਪਹਿਲਾਂ ਕੋਈ ਮੁਕੱਦਮਾ ਦਰਜ ਹੈਗਾ? ਨਹੀਂ, ਇਹਦੀ ਅਸੀਂ ਹਲੇ ਪੁੱਛਗਿੱਛ ਕਰ ਰਹੇ ਹਾਂ। ਜਿਹੜਾ ਦੋਸ਼ੀ ਹੈ ਮੰਗਾ ਰਾਮ ਸਨ ਆਫ ਆਸ਼ੂਰਾਮ, ਇਹ ਰਾਜਸਥਾਨ ਦਾ ਰਹਿਣ ਵਾਲਾ ਹੈ, ਇਹ ਕਿੱਥੋਂ ਇਹ ਸ਼ਰਾਬ ਲੈ ਕੇ ਆਇਆ ਸੀ ਅਤੇ ਅੱਗੇ ਇਹਨੇ ਕਿੱਥੇ ਜਾ ਕੇ ਵੇਚਣੀ ਸੀਗੀ ਉਹਦੇ ਸੰਬੰਧੀ ਵੀ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ। ਅਤੇ ਸਰ ਮੋਹਲੀ ਪਤਾ ਜੋ ਪਤਾ ਲੱਗਿਆ ਕਿ ਕਿੱਥੇ ਜਾ ਕੇ ਵੇਚਣੀ ਸੀ ਇਹਨਾਂ ਨੇ? ਨਹੀਂ, ਇਹਦੇ ਸੰਬੰਧੀ ਹਲੇ ਅਸੀਂ ਇਹ ਤੋਂ ਪੁੱਛਗਿੱਛ ਕਰ ਰਹੇ ਹਾਂ। ਅਤੇ ਹੈ ਸਰ ਸ਼ਰਾਬ ਕਿੱਥੇ ਦੀ ਸੀ? ਇਹ ਸ਼ਰਾਬ ਇਹਦੇ ਦੱਸਣ ਮੁਤਾਬਕ ਇਹ ਬਟਾਲੇ ਏਰੀਏ ਤੋਂ ਲੈ ਕੇ ਆਇਆ ਸੀ। ਅਤੇ ਹੈ ਪੰਜਾਬ ਦੀ ਸੀ ਕਿੱਥੇ? ਇਹ ਫੋਰ ਸੇਲ ਇਨ ਪੰਜਾਬ। ਅਤੇ ਹੁਣ ਕਿਹੜੇ ਤਰ੍ਹਾਂ ਦਾ ਮੁਕੱਦਮਾ ਦਰਜ ਕੀਤਾ? 1A14 ਦੇ ਅਧੀਨ ਇਸ ਮੁਕੱਦਮਾ ਦਰਜ। ਅਤੇ ਸਰ ਇਹਦੀ ਕੋਈ ਪ੍ਰੋਫਾਈਲ ਹੈਗੀ ਕਿ ਉਸ 'ਚ ਜਿਹੜੇ ਬੰਦੇ ਮੁਜਰੀ ਵਗੈਰਾ ਫੜਿਆ ਕੋਈ ਨਾਲ ਕੋਈ ਟਰੱਕ ਦੇ ਵਿੱਚ ਕੋਈ ਪ੍ਰੋਫਾਈਲ ਇਹਨਾਂ ਦੇ ਕੀ ਬੈਕਗ੍ਰਾਊਂਡ ਸੀ? ਨਹੀਂ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹ ਬੰਦੇ ਦਾ ਕੀ ਪੁਰਾਣਾ ਕਰੈਕਟਰ ਹੈ, ਕੀ ਇਸ 'ਤੇ ਮੁਕੱਦਮੇ ਦਰਜ ਹੈ ਜਾਂ ਨਹੀਂ ਹੈ। ਅਤੇ ਹੁਣ ਜਿਹੜਾ ਮੁਕੱਦਮਾ ਸਰ ਕਿਹਦੇ ਕੀ ਤਰ੍ਹਾਂ ਦਰਜ ਕੀਤਾ ਗਿਆ ਦੱਸ ਤਾ ਦਿੱਤਾ? ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਅਤੇ ਸ਼੍ਰੀ ਗੌਰਵ ਯਾਦਵ IPS DGP ਪੰਜਾਬ ਜੀ ਵੱਲੋਂ ਸੂਬੇ ਅੰਦਰ ਕ੍ਰਿਮੀਨਲ ਅਨਸਰਾਂ ਖਿਲਾਫ਼ ਵਿੱਢੀ ਗਈ ਮੁਹਿੰਮ ਤਹਿਤ ਸਰਦਾਰ ਹਰਮਨਬੀਰ ਸਿੰਘ ਗਿੱਲ IPS SSP ਸ਼੍ਰੀ ਮੁਕਤਸਰ ਸਾਹਿਬ ਦੀਆਂ ਹਦਾਇਤਾਂ 'ਤੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਦਲਜੀਤ ਸਿੰਘ ਇੰਚਾਰਜ CIA ਅਤੇ ਪੁਲਿਸ ਪਾਰਟੀ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਪੈਸੇ ਦੁੱਗਣੇ ਕਰਨ ਦੇ ਨਾਮ 'ਤੇ ਠੱਗੀ ਮਾਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਾਣਯੋਗ DGP ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਮਾਣਯੋਗ SSP ਸਾਹਿਬ ਸ਼੍ਰੀ ਮੁਕਤਸਰ ਸਾਹਿਬ, ਸਰਦਾਰ ਹਰਮਨਬੀਰ ਸਿੰਘ ਗਿੱਲ ਜੀ ਦੀਆਂ ਹਦਾਇਤਾਂ 'ਤੇ ਜਿਹੜੀ ਹੈ ਇੱਕ ਜਿਹੜੇ ਕ੍ਰਿਮੀਨਲ ਵਿਅਕਤੀ ਹੈਗੇ ਆ ਉਹਨਾਂ ਨੂੰ ਨੱਥ ਪਾਉਣ ਲਈ ਕਾਰਵਾਈ ਕਰਦੇ ਹੋਏ ਮੁਕਤਸਰ ਪੁਲਿਸ ਨੇ ਜਿਹੜੀ ਹੈਗੀ ਹੈ ਇੱਕ ਵੱਡੀ ਕਾਰਵਾਈ ਕੀਤੀ ਹੈ, ਜਿਹਦੇ ਵਿੱਚ CIA ਇੰਚਾਰਜ ਇੰਸਪੈਕਟਰ ਦਲਜੀਤ ਸਿੰਘ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਜਿਹੜੇ ਭੋਲੇ ਭਾਲੇ ਵਿਅਕਤੀਆਂ ਨੂੰ ਠੱਗਣ ਵਾਲੇ ਇੱਕ ਗਰੋਹ ਦਾ ਜਿਹੜਾ ਹੈਗਾ ਪਰਦਾਫਾਸ਼ ਕੀਤਾ ਹੈਗਾ, ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਇਹਨਾਂ ਨੇ ਮਾਣਾ ਸਿੰਘ ਪੁੱਤਰ ਚਿਮਨ ਸਿੰਘ ਲਾਲ ਵਾਸੀ
चौंक मोहड़िया वाली फिरोजपुर जिहड़ा गिरफ्तार किया। इन्हां दा जिहड़ा हैगा प्रोसैस इह सीगा जिहड़ा ठगी दा। इहदे नाल जिहड़े दो बंदे होर भी हैगे है, एक कलवंत सिंह हैगा ते एक सुरेंद्रपाल सिंह हैगा जिहड़े इहदे साथी है। इन्हां दा मेन जिहड़ा लीडर हैगा उह चमकौर सिंह हैगा। तो यह जिहड़ा हैगा चमकौर सिंह ते सुरेंद्रपाल हाले अरैसट करने बाकी है। यह ठगी मारन दा इन्हां दा तरीका जिहड़ा हैगा इह भोले भाले लोकां नूं अपने जाल च फसा लैंदे आ, फोन करके या उन्हां नूं बुला के भी असीं थोनू पैसे जिहड़े हैगे आ दुगने कर देंगे, तुसीं साणू जिहड़ा हैगा आके मिलो ते पैसे दिओ, असीं इहनूं जिहड़ा हैगा डबल करके देवांगे। उहदे विच इह जिहड़ा हैगा इहनां ने अपने कोल दो शीशे रखे हुए आ, शीशियां दे विच इह नोट दे आकार दा जिहड़ा हैगा कागज़ कट के दो कागज़ कट के रख लैंदे आ, उहदे विच नोट कोई जिहड़ा हैगा फसा देंदे हैगे आ ते उहनूं इस तरह चांसा देंदे आ भी इहनूं जिहड़ा गर्म करके ते आ लोशन ला के भी इहदे ते जिहड़ी हैगी आ नोट जिहड़े हैगे आ बन जाणगे। तो इस तरह का जिहड़ा हैगा इह अखां दे विच धूड़ पा के उहनां दी असली नोट जिहड़े हैगे आ उहनां नूं दिखा के ते उहनां नूं बाज़ार च कहिंदे आ भी इहनां नूं चलाओ। ਉਹ ਬਾਜ਼ਾਰ ਦੇ ਵਿੱਚ ਜਿਹੜੇ ਅਸਲੀ ਨੋਟ ਚਲਾ ਕੇ ਜਦੋਂ ਗਾਹਕ ਨੂੰ ਵਿਸ਼ਵਾਸ ਹੋ ਜਾਂਦਾ ਤਾਂ ਫਿਰ ਉਹ ਆ ਕੇ ਜਿਹੜਾ ਹੈਗਾ ਉਹਦੀ ਜਿਹੜੀ ਹੈਗੀ ਆ ਖਰੀਦੋ ਫਰੋਖਤ ਕਰਨ ਦੀ ਕੋਸ਼ਿਸ਼ ਕਰਦਾ। ਉਹ ਗ੍ਰਾਹਕ ਜਿਹੜਾ ਆ ਕੇ ਜਦੋਂ ਇਹਨਾਂ ਨੂੰ ਪੈਸੇ ਦਿੰਦਾ ਇਹ ਕਹਿੰਦੇ ਹੈਗੇ ਆ ਵੀ 1,00,000 ਦਾ ਅਸੀਂ ਤੁਹਾਨੂੰ 10,00,000 ਰੁਪਈਆ ਦੇਵਾਂਗੇ, 10,00,000 ਤੋਂ 2,00,000 ਰੁਪਏ ਸਾਡੀ ਕਮਿਸ਼ਨ ਹੋਊ ਅਤੇ 8,00,000 ਤੁਹਾਨੂੰ ਵਾਪਸ ਦੇਵਾਂਗੇ। ਨਾ ਤਾਂ ਕਿਸੇ ਨੇ ਉਦੋਂ ਬਾਅਦ ਪੈਸੇ ਦੇਣੇ ਹੁੰਦੇ ਆ ਤੇ ਨਾ ਹੀ ਕਿਸੇ ਨੇ ਬਣਾਉਣੇ ਹੁੰਦੇ ਆ। ਅਬੋਹਰ ਵਿੱਚ ਵਿਆਹ ਕਰਾਉਣ ਦੇ ਨਾਮ ਤੇ ਲੱਖਾਂ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਠੱਗੀ ਦਾ ਸ਼ਿਕਾਰ ਹੋਏ ਪੀੜਤਾਂ ਨੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਜਾਣਕਾਰੀ ਦਿੰਦਿਆਂ ਹੋਏ ਪੀੜਤ ਸੁਰਿੰਦਰ ਸੋਨੂ ਕੁਮਾਰ ਅਤੇ ਹੋਰਨਾਂ ਨੇ ਦੱਸਿਆ ਕਿ ਅਬੋਹਰ ਦੇ ਆਰਿਆ ਨਗਰ ਨਿਵਾਸੀ ਅਜੇ ਕੁਮਾਰ ਨਾਮ ਦੇ ਇੱਕ ਵਿਅਕਤੀ ਨੇ ਉਹਨਾਂ ਦੇ ਵਿਆਹ ਕਰਾਉਣ ਦੇ ਨਾਮ ਤੇ ਉਹਨਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਸ ਸ਼ਖਸ ਨੇ ਉਹਨਾਂ ਦੇ ਵਿਆਹ ਕਰਵਾਉਣ ਬਦਲੇ ਉਹਨਾਂ ਕੋਲੋਂ ਲੱਖਾਂ ਰੁਪਏ ਵਸੂਲੇ ਸਨ ਅਤੇ ਉਹਨਾਂ ਦੇ ਗਹਿਣੇ ਵੀ ਨਾਲ ਲੈ ਗਏ। ਵਿਆਹ ਤੋਂ ਬਾਅਦ ਉਹਨਾਂ ਨੂੰ ਸਾਰੀ ਅਸਲੀਅਤ ਦਾ ਪਤਾ ਚੱਲਿਆ ਤੇ ਜਿਸ ਨਾਲ ਉਹਨਾਂ ਦੇ ਵਿਆਹ ਹੋਏ ਹਨ ਤੇ ਉਹ ਪਹਿਲਾਂ ਵੀ ਵਿਆਹੀਆਂ ਹੋਈਆਂ ਔਰਤਾਂ ਸਨ ਜਿਸ ਨਾਲ ਉਹਨਾਂ ਦੇ ਵਿਆਹ ਕਰਵਾਏ ਗਏ ਤੇ ਉਹਨਾਂ ਨੂੰ ਪੈਸਾ ਦੇਣ ਲਈ। ਹਾਂਜੀ ਮਾਤਾ ਜੀ, ਕੀ ਨਾਮ ਹੈ? ਰਜੋ ਦੇਵੀ। ਘਰ ਦਾ ਨਾਮ? ਸ਼ਾਮ ਲਾਲ। ਕਿੱਥੋਂ ਰਹਿਣ ਵਾਲੇ ਹੋ? ਜੀਤ ਨਗਰ ਦੇ। ਕੀ ਮੈਟਰ ਹੈ ਤੁਹਾਡੇ ਬੇਟੇ ਨਾਲ? ਬੇਟੇ ਨਾਲ ਵੀ ਸ਼ਾਦੀ ਕੀਤੀ ਸੀ, ਉਹ ਰਹਿੰਦੀ ਨੀਗੀ, ਘਰ ਦਾ ਕੰਮ ਵੀ ਨਹੀਂ ਕਰਦੀ ਸੀ, ਮੁੰਡੇ ਨੂੰ ਕੁੱਟਦੀ ਸੀਗੀ ਅੰਦਰ ਵਾੜ ਕੇ, ਕਹਿੰਦੀ ਪੈਸੇ ਦੇਊਗਾ ਤਾਂ ਮੈਂ ਰਹੂੰਗੀ, ਨਹੀਂ ਨਹੀਂ ਰਹਿੰਦੀ। ਕਿੰਨੇ ਪੈਸੇ ਮੰਗਦੀ? ਕਦੇ 20,000 ਮੰਗ ਲੈਂਦੀ ਸੀ, ਕਦੇ 30,000 ਮੰਗ ਲੈਂਦੀ। ਖੜੇ ਪੈਰ ਕਿੱਥੋਂ ਲਿਆਈਏ ਅਸੀਂ, ਪੱਠੇ ਦਾ ਕੰਮ ਕਰਦੇ ਹਾਂ, ਇਹਦਾ ਪਿਓ ਤਾਂ ਪਾਗਲ ਹੋ ਗਿਆ, ਹੁਣ ਸਾਡੀ ਕੋਈ ਸੁਣਾਈ ਨਹੀਂ ਕਰੀ ਜਾਂਦੇ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਚਹਿਰੀ ਥਾਣੇ ਤੱਕ ਮਾਰਦੇ? ਸਾਨੂੰ 2-3-4 ਮਹੀਨੇ ਹੋ ਗਏ। ਅੱਜ ਤੱਕ ਉਹਨਾਂ ਨੂੰ ਬੰਦਾ ਅਰੈਸਟ ਨਹੀਂ ਕੀਤਾ? ਨਹੀਂ ਕੀਤਾ। ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ? ਅਸੀਂ ਤਾਂ ਕਹਿੰਦੇ ਹਾਂ ਸਾਡੇ ਜਿੰਨੇ ਲੱਗੇ ਉਹਨੇ ਮੋੜ ਦੇਣ ਅਤੇ ਬਸ, ਫਿਰ ਟੂਮਾਂ ਮੋੜ ਦੇਣ ਸਾਡੀਆਂ ਜਿਹੜਾ ਗਹਿਣਾ ਹੈਗਾ। ਵਿਚੋਲੇ ਦਾ ਕੀ ਨਾਮ ਹੈ? ਅਜੇ ਕੁਮਾਰ। ਉਹਨੇ ਤੁਸੀਂ ਕੋਈ ਇਨਕੁਆਇਰੀ ਕੀਤੀ ਸੀ ਵੀ ਵਿਚੋਲਾ ਵਾਕਈ ਇਹਨੇ ਕਿੰਨੇ ਪੈਸੇ ਜਾਂ ਘਰ ਭਰਾ ਵੇਖਿਆ ਸੀ ਕੁੜੀ ਦਾ? ਨਹੀਂ ਵੇਖਿਆ, ਕੁੜੀ ਤਾਂ ਮੈਂ ਨਹੀਂ ਵੇਖਿਆ, ਮੁੰਡਾ ਵੇਖ ਕੇ ਆਇਆ ਸੀ। ਮੈਨੂੰ ਲੈ ਗਈ ਨਹੀਂ ਵੇਖਣ ਦੀ ਵਾਸਤੇ ਵੀ ਕਦੇ ਆ ਬੁੱਢੀ ਫੇਰ ਆ ਜੂਗੀ। ਬਹੁ ਚਲਾਕ ਸੀਗੀ, ਸਾਡੇ ਤਾਂ ਸਾਰਿਆਂ ਨੂੰ ਧਮਕਾਉਂਦੀ ਸੀਗੀ। ਤੁਹਾਡਾ ਕਿੰਨਾ ਮੈਰਿਜ ਦਾ ਕਿੰਨਾ ਖਰਚਾ ਆਇਆ ਤੁਹਾਡਾ? ਉਹ ਮੁੰਡੇ ਨੂੰ ਧਿਆਨ ਹੈ, ਮੈਨੂੰ ਨਹੀਂ ਧਿਆਨ। 2,00,000 ਆ ਗਿਆ ਸੀਗਾ, ਕਿਉਂ ਰਿਸ਼ਤੇਦਾਰ ਮੈਂ ਘਰੇ ਵੀ ਬੁਲਾਏ ਸੀ, ਉਹਦੇ ਤਾਂ 3 ਬੰਦੇ ਆਏ ਸੀ, ਮੇਰੇ ਤਾਂ ਪੂਰੀ ਬਰਾਤ ਬੁਲਾਈ ਸੀਗੀ। ਮੈਂ ਤਾਂ ਕਹਿੰਦਾ ਫੇਰੇ ਕਰੂੰਗਾ, ਫੇਰੇ ਕੀਤੇ ਨਹੀਂ। ਹਾਂ ਉਹਨੇ ਤਾਂ ਬਸ ਫੁੱਲ ਮਾਲਾ ਹੀ ਪਵਾਤੀ ਸੀ। ਮੈਂ ਤਾਂ ਮੇਰੇ ਰਿਸ਼ਤੇਦਾਰ ਸਾਰੇ ਮੰਗਾਏ ਬੁਲਾਏ ਸੀ, ਮੇਰੀ ਬੇਟੀ ਵੀ ਬੁਲਾਈ ਸੀ, ਭੈਣ ਦੀ ਕੁੜੀ ਜਵਾਈ ਸੀ ਆਇਆ ਸੀ, ਸਾਡਾ ਮੇਰੇ ਭਰਾ ਵੀ ਆਏ ਸੀ, ਮੇਰੇ ਦਿਓਰ ਵੀ ਆਇਆ ਸੀ, ਗੰਗਾਨਗਰ ਰਹਿੰਦਾ, ਸਾਰੇ ਮੇਰੇ ਰਿਸ਼ਤੇਦਾਰ ਆਏ ਸੀ। ਕੀ ਨਾਮ? ਸੁਰਿੰਦਰ। ਡੈਡੀ ਦਾ ਨਾਮ? ਕ੍ਰਿਸ਼ਨ ਲਾਲ ਆਏ। ਕੀ ਮੈਟਰ ਆ ਤੁਹਾਡਾ? ਇਹ ਜੀ ਸਾਡੇ ਨਾਲ ਇੱਕ ਵਿਆਹ ਕਰਾਇਆ ਸੀ ਜੀ, ਅਤੇ ਅਜੇ ਨਾਮ ਹੈਗਾ ਜੀ ਆਰੀਆ ਨਗਰ ਦਾ, ਅਜੇ ਨਾਮ ਹੈਗਾ, ਅਤੇ ਇਹਨੇ ਸਾਡਾ ਵਿਆਹ ਕਰਾਇਆ ਸੀ, ਇਹਨਾਂ ਨੇ ਸਾਡੀਆਂ ਟੂਮਾਂ ਛੱਲੇ ਸਾਰਾ ਕੁਛ ਲੈ ਗਿਆ ਜੀ, ਅਤੇ ਕੁੜੀਆਂ ਹੁਣ ਆਪਦੇ ਘਰੇ ਹੈਗੀਆਂ ਜੀ, ਅਤੇ ਸਾਡਾ ਹੱਲ ਨਹੀਂ ਕਰਦਾ ਪਿਆ ਕੋਈ। ਕਿੰਨਾ ਟਾਈਮ ਹੋ ਗਿਆ? ਇਹ ਹੋ ਗਿਆ ਜੀ 6 ਤਰੀਕ ਦਾ ਵਿਆਹ ਸੀਗਾ ਜੀ, 6ਵੇਂ ਮਹੀਨੇ ਦਾ।
ਤੇ ਇਹ ਘਰੇ ਲੈ ਆ ਗਏ ਜੀ। ਹੁਣ ਜੀ ਉਹ ਅਸੀਂ ਦਰਖਾਸਤਾਂ ਦੇ ਦਿੱਤੀਆਂ ਹੈਗੀਆਂ, ਦੋ ਵਾਰੀ ਦਰਖਾਸਤਾਂ ਦਿੱਤੀਆਂ ਜੀ, ਤਿੰਨ ਅਸੀਂ ਇੱਥੇ ਵੀ ਦਿੱਤੀ ਹੈ ਜੀ, ਫਾਜ਼ਿਲਕਾ ਵੀ ਦਿੱਤੀ ਹੈ ਜੀ, DSP ਸਾਹਿਬ ਨੂੰ ਵੀ ਦਿੱਤੀ ਹੈ ਦਰਖਾਸਤ, ਸਾਡੀ ਸੁਣਾਈ ਨਹੀਂ ਹੁੰਦੀ ਜੀ। ਸਾਡੇ ਵਿਆਹ ਦੇ ਖਰਚਾ ਜੀ, ਸਾਡੇ ਟੂਮ ਸਾਰੀ ਉਹਨਾਂ ਕੋਲ ਜੀ, ਸੋਨਾ ਸਾਡਾ ਸਾਰਾ ਉਹਨਾਂ ਕੋਲ ਹੈ। ਟੂਮਾਂ ਹੋਣੀਆਂ ਜੀ 2.5-3 ਲੱਖ ਰੁਪਏ ਦੀ ਟੂਮਾਂ ਹੈਗੀਆਂ ਜੀ ਉਹਦੇ ਕੋਲ, ਅਤੇ ਸਾਡੇ ਪੈਸੇ ਗਏ ਜੀ 1,80,000 ਰੁਪਇਆ ਹੈਗਾ ਜੀ ਉਹਦੇ ਕੋਲ, ਅਤੇ ਸਾਡੇ ਟੂਮਾਂ ਛੱਲਾ ਕੁਛ ਵੀ ਨਹੀਂ, ਤਾਂ ਵਾਪਸ ਮੋੜ ਰਿਹਾ ਜੀ ਉਹਦੇ ਕੋਲ ਹੈ ਸਾਰਾ ਕੁਛ, ਅਤੇ ਅੱਗੋਂ ਸਾਨੂੰ ਗਾਲਾਂ ਕੱਢਦਾ ਅਤੇ ਮੁੰਡੇ ਲਾਉਂਦਾ ਜੀ, ਪਿੱਛੇ ਸਾਡੀ ਜਾਨ ਮਾਨ ਨੂੰ ਖਤਰਾ ਹੈਗਾ, ਸਾਨੂੰ ਕੱਲ੍ਹ ਨੂੰ ਕੁਛ ਹੁੰਦਾ ਉਹਦਾ ਜ਼ਿੰਮੇਵਾਰ ਅਜੇ ਕੁਮਾਰ ਹੈਗਾ, ਅਜੇ ਹੈਗਾ ਅਤੇ ਉਹ ਹੈਗੀਆਂ ਕੁੜੀਆਂ ਹੈਗੀਆਂ, ਇਹ ਜ਼ਿੰਮੇਦਾਰ ਹੈਗੇ ਆ, ਇਹਨਾਂ ਦਾ ਗਰੁੱਪ ਬਹੁਤ ਤਕੜਾ ਹੈਗਾ। ਗਾਲਾਂ ਜੀ ਗੰਦੀਆਂ ਕੱਢਦੇ ਜੀ, ਕੀ ਦੱਸੀਏ ਜੀ, ਗੰਦੀਆਂ ਫਿੱਟਾ ਬੋਲਦਾ ਜੀ ਮੂੰਹ 'ਚੋਂ, ਜਿਵੇਂ ਆਉਂਦਾ ਉਵੇਂ ਬੋਲਦਾ ਜੀ, ਕਹਿੰਦੇ ਨਾਲ ਮੁੰਡੇ ਹੈਗੇ ਰਾਤ ਨੂੰ ਕਾਪੇ ਲੈ ਕੇ ਫਿਰਦੇ ਜੀ, ਸਾਨੂੰ ਮਾਰ ਦੇਣਗੇ ਸਾਨੂੰ। ਕਿੰਨੇ ਬੰਦਿਆਂ ਨਾਲ ਠੱਗੀਆਂ ਹੋਈਆਂ? ਸਾਡੇ ਜੀ 5 ਬੰਦਿਆਂ ਨਾਲ ਹੋਈਆਂ ਜੀ। ਕੀ ਨਾਮ ਹੈ ਤੁਹਾਡਾ? ਸੋਨੂ ਕੁਮਾਰ। ਡੈਡੀ ਦਾ ਨਾਮ? ਸ਼ਾਮ ਲਾਲ। ਕੀ ਮੈਟਰ ਹੈ ਤੁਹਾਡੇ ਨਾਲ? ਵਿਆਹ ਦਾ ਹੈ, ਵਿਆਹ ਦੇ ਨਾਂ 'ਤੇ ਠੱਗੀ ਮਾਰੀ ਹੈ। ਕਿੰਨੇ ਮਾਰੀ? ਅਜੇ ਕੁਮਾਰ ਨੇ। ਕਿੰਨਾ ਟਾਈਮ ਹੋ ਗਿਆ? 6ਵੇਂ ਮਹੀਨੇ ਦੀ 30 ਤਰੀਕ ਦਾ ਵਿਆਹ ਸੀ ਮੇਰਾ। ਮੇਰੇ ਤੋਂ 1,20,000 ਮੰਗਿਆ ਸੀ, 80 ਜੇ ਹਾਂ ਕਰਕੇ, ਤੇ ਕਹਿੰਦਾ ਚੱਲ ਠੀਕ ਹੈ, 3 ਜਿਨ੍ਹਾਂ ਦੇ ਵਿਆਹ ਕਰਤਾ। ਕੁੜੀ ਤੁਹਾਡੇ ਕੋਲ ਕਿੰਨੇ ਦਿਨ ਰਹੀ ਹੈ? ਕੁੜੀ ਘੱਟੋ ਘੱਟ 15-20 ਦਿਨ ਰਹੀ ਹੋਣੀ, ਲੜਕੇ ਤੁਰ ਗਈ, ਲਿਖਾ ਪੜ੍ਹੀ ਵੀ ਕਰਾਈ ਉਹਨੇ ਤਾਂ ਵੀ ਨਹੀਂ। ਅਤੇ ਕੁੜੀ ਜਦੋਂ ਤੁਹਾਨੂੰ ਦਿਖਾਈ ਗਈ ਸੀ, ਕੁੜੀ ਨੇ ਜਿੱਦਾਂ ਤੁਹਾਨੂੰ ਕੋਈ ਲੜਕੇ ਗਈ ਤੁਹਾਡੇ ਨਾਲ, ਜਾਂ ਤੁਸੀਂ ਕਿਵੇਂ ਪਰੇਸ਼ਾਨ ਸੀ ਕੁੜੀ? ਕੁਛ ਨਹੀਂ, ਲੜਕੇ ਗਈ ਨਾ, ਲੜ ਲੁੜ ਕੇ ਕੁਛ ਨਹੀਂ ਗਈ, ਖੁਦ ਛੱਡ ਕੇ ਆਇਆ ਸੀ ਮੈਂ। ਜਿਹੜਾ ਪੈਸੇ ਮੰਗਦਾ, ਪੈਸੇ ਉਹਦਾ ਕੰਮ ਹੀ ਹੈ ਕਿ ਜਾਂ ਕਿਵੇਂ? ਕੰਮ ਹੀ ਉਹਦਾ ਹੀ ਹੈ, ਕੋਰਟ ਮੈਰਿਜ ਦੇ ਹੀ ਪੈਸੇ ਲਏ ਸੀ ਪਰ ਕਰਾਈ ਨਹੀਂ ਕੋਰਟ ਮੈਰਿਜ, ਫਿਰ ਜਦੋਂ ਲੜਕੇ ਗਈ ਉਦੋਂ ਮੇਰੇ ਪੈਸਿਆਂ ਦੂਜੇ ਹੋਰ ਪੈਸੇ ਲੈ ਕੇ ਲਿਖਾ ਪੜੀ ਕਰਾਈ ਸੀ। ਕਿੰਨਾ ਟਾਈਮ ਹੋਗਾ ਤੁਹਾਨੂੰ ਥਾਣੇ ਚੱਕਰ ਮਾਰਦੇ? ਸਾਨੂੰ ਮਹੀਨੇ ਬਾਅਦ, 8ਵੇਂ ਮਹੀਨੇ ਤੋਂ ਲੱਗੇ ਹਾਂ ਅਸੀਂ, 7ਵੇਂ 8ਵੇਂ ਤੋਂ। ਸੁਣਾਈ ਕੋਈ ਨਹੀਂ ਹੋਈ ਸਾਡੀ, ਅਸੀਂ ਫਾਜ਼ਿਲਕਾ ਵੀ ਜਾਏ, SSB ਵੀ ਸਾਰੇ ਜਾਏ। ਕੀ ਮੰਗ ਕਰਦੇ ਪ੍ਰਸ਼ਾਸਨ? ਮੰਗ ਕਰਦੇ ਹਾਂ ਵੀ ਉਹਨੂੰ ਲਿਆਵੇ, ਚੱਕ ਕੇ ਵੀ ਨਹੀਂ ਲਿਆ ਰਹੇ ਕੁਛ ਵੀ, ਉਹਦੇ ਨਾਲ ਕੋਈ ਮਤਲਬ ਹੀ ਨਹੀਂ। 2 ਨੰਬਰ 'ਚ ਰਾਜਕੁਮਾਰ ਨੂੰ ਉਹਨੇ ਪੈਸੇ ਭਰਤੇ। ਕੋਈ ਗਹਿਣਾ ਗੁਪਤ ਕੀਤਾ? ਗਹਿਣੇ ਵੀ ਹੈਗੇ ਆ। ਕਿੰਨੇ? ਪੰਜੇਬਾਂ ਹੈਗੀਆਂ। ਕਿੰਨੀਆਂ ਪੰਜੇਬਾਂ ਸੀ, ਕਿੰਨੇ ਗਹਿਣੇ? 1 ਜੋੜੀ ਪੰਜੇਬਾਂ ਦੀ ਹੈ, 50,000 ਰੁਪਇਆ ਲਿਆ ਸੀ ਉਹਨੇ ਮੇਰੇ ਤੋਂ, 1 ਮੇਰਾ ਮੋਬਾਈਲ ਆ ਉਹਦੇ ਕੋਲ। ਹੁਣ ਤੁਸੀਂ ਕਾਰਵਾਈ ਦੀ ਕੀ ਮੰਗ ਕਰਦੇ ਹੋ? ਕਾਰਵਾਈ ਦੀ ਮੰਗ ਕਰਦੇ ਹਾਂ ਵੀ ਸਾਡੇ ਇਨਸਾਫ ਦਰਾਵੇ, ਪੈਸੇ ਦਵਾਵੇ, ਸਾਡੇ ਸਜ਼ਾ ਦੇਵੇ, ਪਰ ਪੁਲਿਸ ਨੂੰ ਕੋਈ ਮਤਲਬ ਹੀ ਨਹੀਂ। ਹੋਰ ਵੀ ਕੋਈ ਠੱਗੀਆਂ ਵੱਜੀਆਂ ਕਿਸੇ ਨਾਲ? ਵਾਧੂ। ਕਿੰਨੇ ਬੰਦੇ ਵੱਜੇ? ਘੱਟੋ ਘੱਟ 3 ਜਣੇ ਧਰਮਨਗਰੀ 'ਚ ਵੱਜੀ ਹੈ, ਪਰ ਉਹਨਾਂ ਨੂੰ ਤਾਂ ਅਸੀਂ ਰੋਕਤਾ ਸੀ, ਜੋੜੀ ਮੰਦਰ ਵੱਜੀ ਹੈ, ਉਹਨੇ ਜਿਹੜੇ ਮੇਰੇ ਮਗਰ ਸੀ ਉਹਨੂੰ ਵੀ ਖਾ ਰਿਹਾ ਸੀ 50,000 ਰੁਪਏ। ਕੁੜੀਆਂ ਕਿੱਥੋਂ ਦੀਆਂ? ਕਿਹਾ ਕਿਹਾ ਤੁਹਾਨੂੰ ਵੀ ਕਿੱਥੋਂ ਦੀਆਂ ਕੁੜੀਆਂ? ਅਬੋਹਰ ਦੀਆਂ। ਅਬੋਹਰ ਦੀਆਂ? ਅਤੇ ਜਿਹੜੀ ਕੁੜੀ ਆ, ਤੁਸੀਂ ਕੁੜੀ ਦਾ ਪਰਿਵਾਰ ਦੇਖਿਆ ਸੀ? ਕੁੜੀ ਪਰਿਵਾਰ ਦੇਖਿਆ ਸੀ ਮੈਨੂੰ, ਕਹਿੰਦੀ ਚਾਚਾ ਇੱਕ, ਮੈਂ ਘਰ ਵੀ ਗਿਆ, ਇੱਕ ਭਰਾ ਕਹਿੰਦੀ ਹੈ, ਇੱਕ ਭੈਣ ਹੈ। ਇਹ ਜਿਹੜੀ ਤੁਹਾਡੇ ਸਾਰੇ ਮੁੰਡਿਆਂ ਠੱਗੀ ਵੱਜੀ ਆ, ਇਹ ਠੱਗੀ ਜਿਹੜੀ ਵੱਜੀ ਆ, ਤੁਸੀਂ ਸਾਰਿਆਂ ਨੇ ਕਿੰਨੇ ਕਿੰਨੇ ਪੈਸੇ ਭਰੇ? 80,000 ਰੁਪਇਆ, 80,000 ਰੁਪਇਆ ਵਿਆਹ ਦਾ ਲੈਂਦਾ ਹੈ, 15,000-20,000 ਕੋਰਟ ਮੈਰਿਜ ਦਾ ਲੈਂਦਾ। ਹੁਣ ਕਿੰਨੀ ਡਿਮਾਂਡ ਕਰ ਰਿਹਾ? ਕੁਛ ਡਿਮਾਂਡ ਨਹੀਂ ਕਰ ਰਿਹਾ, ਕੁਛ ਨਹੀਂ ਡਿਮਾਂਡ ਕਰ ਰਿਹਾ ਕੋਈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ, ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ, ਰੱਬ ਰਾਖਾ।